سجدہ گاہ سے قربائی تشرف یہ کر رہا ہوں. فرشتوں کی سجدہ گاہ ہے چہرہ حسین کا, فرشتوں کی سجدہ گاہ ہے چہرہ حسین کا, کہنے لگا شیطان سے اللہ حسین کا. اللہ تعالیٰ فرمیدہ ہے نکل جا میرے دربار سے یہ عبادت لے کر, بس مجھے کافی ہے ایک سجدہ حسین کا. آہا سبحان اللہ, مالک تنہوں سلامت رکھے. حاکم شام نے, ذلیل شام نے ایک جلسہ منعقد کرایا, وہ اپنی فقہ دے مولوی علامہ سر آئے تے, لیکن سارا دن اپنی انہوں دی تعریف کیتی رکھی تے, لیکن اس جلسے دے وچ ایک مولا دا دیوانہ بھی آ گیا ہے. جب مولا دا دیوانہ آیا تو وہ فرمائے کہ مینوں بھی ٹائم دیو. انہوں نے آپس میٹنگ کی تھی, مشورہ کیتا کہ اس نے آ کے کرنی ہے علی دی تعریف, انہوں اس ویلے ٹائم دیوائے ادھا سورج غروب ہوئے تے ادھا طلوع ہوئے. بس قبلہ بھی کھڑ ویسے لوگ نماز دا ٹائم ہوئے سی, اس علی دی تعریف کرنی ہے, علی دی تعریف کوئی نہ سن سکسی. بس قبلہ ٹائم اوے دی تو نے ادھا سورج طلوع ادھا غروب, تو جڑا مولا دے دیوانہ ممبر تے آئے نا, تے ممبر تے آ کے مجمع نال خان صاحب انہاں گل ہی نہیں کیتی جڑی سورج نال گل کیتی. آکو تو سناوا چا, مولا دا دیوانہ سورج دے پاسے ویکھیا تے نالا سے سورج ایتھائی کھڑ ونج علی ولی دے مگیت گاواں. سبحان اللہ, نالا سے سورج ایتھائی کھڑ ونج علی ولی دے مگیت گاواں, بجھاواں بگزے علی دے بتیاں تے چراغ عرفان دے جلاواں. ملنگا دے ہو سورج جے توں ہلاں دا تا وت ساڈ علی کو فلک تے سورج بیا مگاواں. تا اس ویلے سورج دے وچوں اک آواز پیدا ہوئی ہے, سورج دا او ملنگ تو پڑھ قصیدہ میں سندا رہا سا, تو پڑھ قصیدہ میں سندا رہا سا, گواہ بیدار ابو مظفر تو بس کرے سے تا وات ملا سا. سبحان اللہ, سارے مل کے درود پڑھو سائیں دیشان دے. اے مومن مرد آباد ہمیں تیرے کیتے گاہر روا نہیں, یا نال خلوص دے آیا کر یا وچ مجلس دے آ نہیں, کیوں متا پاسے نال سجاد ہوئی او دے دکھے زخم رکھا نہیں, تے جیندے وال کھلے ہن شام دے وچ دوبارہ وال کھلا نہیں. پاک سائن تہاڈی عبادت اپنی پاک بارگاہ وچ مقبول تے قبول فرماویں, مولا توں رنگ لاوے ساری دعائیں دی قبولیت واسطے, مل کے سونی جی درود پڑھو سائیں دی شان دے. اعوذ باللہ من الشیطان اللجیم الرجیم, بسم اللہ الرحمن الرحیم. بلند صلوات سلام والا سید سید الانبیاء والمرسلین, بلند تر صلوات الذی هو زینۃ المسجد والمنبر والد الحسنین ساقی الحوض والکوثر والحنین والعذاب والخیبر علی حق دا امام ملک نعرہ حیدری قاتل الامر مرحب والانتر جاوہ دل منافقین ویاس بالدین امیر المومنین علی ابن ابی طالب علیہ السلام. بلند صلوات حسین تے میری دوستی دا, روبائی پیش کیتی ہے حسین تے میری دوستی دا. مولا تو سلامت رکھے, میں پہلے بھی عرض کیتا ہے جناب نے اپنا سبق سنا کے دعا حاصل کرنی ہے, کوئی ذاکر نہیں کوئی مولوی نہیں. مولا تو سلامت رکھے, کیڑے ویل دی روبائی پیا پڑھنا
ਨਬੀਆਂ ਦਾ ਸੁਲਤਾਨ ਮਸਜਿਦ ਨਬੀ ਦੇ ਵਿੱਚ ਸਜਦਾ ਕੀਤਾ। ਇਮਾਮ ਹੁਸੈਨ ਬਾਦਸ਼ਾਹ ਦਾ ਬਚਪਨਾ ਦਰਵਾਜ਼ੇ 'ਤੇ ਆ ਗਏ, ਨਮਾਜ਼ ਦੇ ਦਰਵਾਜ਼ੇ 'ਤੇ ਨਮਾਜ਼ ਆ ਜੀ ਹੁਸੈਨ ਮੇਰਾ ਸ਼ਾਨ ਵਾਥੇ। ਇਮਾਮ ਹੁਸੈਨ ਅਲੈ ਸਲਾਮ ਫਰਮਾਉਂਦੇ ਨਮਾਜ਼ ਮੈਂ ਰੋੜੇਖ ਮੈਂ ਹੁਸੈਨ ਆ ਮੇਰਾ ਸ਼ਾਨ ਵਾਥੇ। ਬੋਲੋ ਤਾਂ ਸਹੀ ਨਾ ਸਹੀ, ਕੋਈ ਸਿਰ ਦਾ ਨਾ ਹਾਲ ਆ। ਪਹਿਲੀ ਇਬਤਦਾਏ ਮਜਲਿਸ ਹੁਸੈਨ ਦੀ ਇਲਾਕੇ ਦਾ ਹੋਣਾ ਜੁਰਮ ਨਹੀਂ, ਦੁਸ਼ਮਣ ਅਲੀ ਹੋਣਾ ਜੁਰਮ ਹੈ। ਹੁਸੈਨ ਤੁਹਾਨੂੰ ਸਰ ਮੌਲਾ ਦਾ ਹੁਸੈਨ ਬਾਦਸ਼ਾਹ ਦਾ ਬਹੁਤ ਵੱਡਾ ਆਜ਼ਾਦਾਰ ਹੈ, ਅੱਲਾਹ ਤਾਲਾ ਇਹਨਾਂ ਦੀ ਜ਼ਿੰਦਗੀ ਦਰਾਜ਼ ਫਰਮਾਵੇ। ਉਹ ਮੇਰੇ ਨਾਲ ਬੁਲੇਂਦੇ ਬੈਠੇ, ਹੁਸੈਨ ਤੁਹਾਨੂੰ ਸਲਾਮਤ ਰੱਖੇ, ਨਮਾਜ਼ ਆਦੀ ਮੇਰਾ ਸ਼ਾਨ ਵਾਧੇ। ਸਰਕਾਰ ਇਮਾਮ ਹੁਸੈਨ ਸਲਾਮ ਫਰਮਾਉਂਦੇ ਵਾਲਾ, ਜਾਂ ਮੈਂ ਆ ਗਈ ਹਾਂ, ਮੈਂ ਤੈਨੂੰ ਦੱਸ ਛੋੜਾਂ ਤੇਰਾ ਸ਼ਾਨ ਵਾਧੇ ਜਾਂ ਮੇਰਾ ਸ਼ਾਨ ਵਾਧੇ। ਬਸ ਕਿਬਲਾ ਨਾਨੇ ਦੀ ਪੁਸ਼ਤ ਵੰਜ 'ਤੇ ਸਵਾਰ ਹੋ ਗਈ ਆ। ਕਿਬਲਾ ਇਰਾਦਾ ਕੀਤਾ ਸਜਦੇ ਤੋਂ ਸਰ ਚਾਵਾਂ, ਆਵਾਜ਼ ਕੁਦਰਤ ਆਈ ਜਿਬਰਾਇਲ ਜੀ ਰਬੇ ਜਲੀਲ ਵੰਜ ਮੇਰੇ ਮਹਬੂਬ ਨੂੰ ਆਖ ਤੂੰ ਵੀ ਮੈਡਾ ਨਮਾਜ਼ ਮੈਡੀ ਹੁਸੈਨ ਮੈਡਾ ਜੇ ਤੱਕ ਹੁਸੈਨ ਨਾ ਲਾਵੇ ਸਰ ਸਜਦੇ ਤੋਂ ਨਹੀਂ ਚਾਵਣਾ। ਤੇ ਮਾਲਕ ਖਾਲਕ ਦਾ ਇਹ ਵੀ ਆਵਾਜ਼ ਆਉਂਦਾ ਹੈ ਹੁਸੈਨ ਤੇ ਮੇਰੀ ਦੋਸਤੀ ਦਾ ਮਹਬੂਬ ਮੇਰਾ ਆਗਾਜ਼ੇ ਤਹੀਂ ਸਾਥ ਮੈਡੀ ਕੋ ਪਸੰਦ ਆ ਗਏ ਇਹਦੇ ਬਚਪਨ ਵਾਲਾ ਨਾ। ਅੱਲਾਹ ਤਾਲਾ ਫਰਮਾਇਦਾ ਹੈ ਆਦਤ ਨਮਾਜ਼ ਦੀ ਹੱਦ ਮੈਂ ਰੱਖ ਛੋੜੀਏ ਮੇਰਾ ਆਸ਼ਕ ਬੇਅੰਦਾਜ਼ੇ ਜੇ ਕੋ ਨਾਲ ਹੁਸੈਨ ਦੇ ਪਿਆਰ ਨਹੀਂ ਉਹਦੇ ਨਾ ਮਨਜ਼ੂਰ ਨਮਾਜ਼ੇ। ਮਿਹਰਬਾਨੀ ਇੱਕ ਮਿਸਰਾ ਮੁਸੱਦਸ ਦਾ ਜਨਾਬ ਦੀ ਖਿਦਮਤ ਵਿੱਚ ਪੇਸ਼ ਕਰ ਰਿਹਾ ਤੇ ਉਸ ਤੋਂ ਬਾਅਦ ਉਸੇ ਟਾਈਮ ਬਿਸਮਿਲ੍ਲਾਹ ਪੜ੍ਹ ਕੇ ਜ਼ਾਕਿਰ ਕਰਤਾ ਹੈ ਸਬਕ ਸੁਣਾ ਕੇ ਦੁਆ ਹਾਸਲ ਕਰਨੀ ਹੈ। ਮੌਲਾ ਤੁਹਾਨੂੰ ਸਲਾਮਤ ਰੱਖੇ। ਇਹ ਨਾ ਵੇਖਾ ਕਰੋ ਕਿ ਕੌਣ ਪਿਆ ਪੜਦਾ ਹੈ, ਵੇਖਣਾ ਇਹ ਕਿ ਇਹ ਜ਼ਿਕਰ ਕਿਹੜੀ ਹਸਤੀ ਦਾ ਪਿਆ ਹੁੰਦਾ ਹੈ। ਹੱਥ ਬੁਲੰਦ ਕਰਕੇ ਨਾਰਾ ਹੈਦਰੀ ਬਹਿਣ ਤੁਸੀਂ ਸੁਣਿਆ ਮੈਂ ਜਨਾਬ ਨੂੰ ਇੱਕ ਮਿਸਰਾ ਕਸੀਦੇ ਦਾ ਤੇ ਇੱਕ ਬੰਦੇ ਦੁਆ ਠੀਕ ਹੈ ਕਿਬਲਾ ਆਓ ਬਾਈ ਇੱਕੋ ਕਸੀਦਾ ਹੁਸੈਨ ਤੁਹਾਨੂੰ ਸਲਾਮਤ ਰੱਖੇ ਕਸੀਦਾ ਮੁਹੰਮਦ ਵਾਲੇ ਮੁਹੰਮਦ ਦੇ ਨੌਕਰ ਦੀ ਸ਼ਾਨ ਦਾ ਪੇਸ਼ ਕਰ ਰਿਹਾ ਇਜਾਜ਼ਤ ਹੈ ਪੜ੍ਹੋ ਕਸੀਦਾ ਸਹੀ ਹੁਸੈਨ ਤੁਹਾਨੂੰ ਸਲਾਮਤ ਰੱਖੇ ਮੌਲਾ ਪੰਜਤਨ ਪਾਕ ਇਹਨਾਂ ਨੂੰ ਧੀਆਂ ਪੁੱਤਰਾਂ ਦੇ ਨਾਲ ਬਹਿਣੀ ਬੇਰਾਵਾਂ ਦੇ ਨਾਲ ਅੱਲਾਹ ਪਾਕ ਇਹਨਾਂ ਦੀ ਹਯਾਤੀ ਦਰਾਜ਼ ਫਰਮਾਵੇ। ਹੁਸੈਨ ਦਾ ਸੋਹਣਾ ਜ਼ਿਕਰ ਹੁੰਦਾ ਹੈ ਮੁਹਰਮ ਦਾ ਹੁਣ ਹੋ ਸੀ ਹੁਸੈਨ ਤੁਹਾਨੂੰ ਸਲਾਮਤ ਰੱਖੇ ਅਤੇ ਇੱਕ ਦਰੂਦ ਪੜ੍ਹੋ ਮੈਂ ਕਸੀਦਾ ਸ਼ੁਰੂ ਕਰ ਦੇਵਾਂ ਆਦਮੀ ਸਮ ਕਰਦਾ ਸਾਈਆਂ ਦੇ ਗਦਾ ਹੈ ਮੈਂ ਕੋ ਲੋਗ ਆਦਮੀ ਸਮ
ਕਰਦਾ ਸਾਈਆਂ ਦੇ ਗਦਾਏ ਮੈਂ ਇਲਾਕੇ ਦਾ ਸਮਝ ਕੇ ਥਿੜਕਾ ਨਾ ਲਾ ਛੋੜਾ ਮੈਂ ਇਵੇਂ ਜ਼ਿਕਰ ਪੜਨਾ ਜਿਵੇਂ ਨਮਾਜ਼ੀ ਤਸ਼ੱਦਦ ਬਾਂਦਾ ਹੈ ਹੱਥ ਬੁਲੰਦ ਕਰਕੇ ਨਾਰਾ ਹੈਦਰੀ ਦੁਸ਼ਮਣ ਦੇ ਨਾਲ ਜਨਾਬੇ ਮੀ ਸਾਹਮਣੇ ਜਿਹੜੀ ਗੱਲ ਕੀਤੀ ਹੈ ਕਸੀਦਾ ਜਨਾਬ ਦੀ ਨਜ਼ਰ ਪੇਸ਼ ਕਰ ਰਿਹਾ ਕਰਦਾ ਸਾਈਆਂ ਦੀ ਗਦਾ ਹੈ ਮੇਰਾ ਉਹ ਸਰਦਾਰੇ ਮੇਰਾ ਉਹ ਸਰਦਾਰੇ ਜਿਹੜਾ ਨਜਫ ਦਾ ਸ਼ਾਹ ਹੈ ਸੁਭਾਨ ਅੱਲਾਹ ਆਹ ਮੌਲਾ ਤੁਹਾਨੂੰ ਸਲਾਮਤ ਰੱਖੇ ਇਹ ਕਦੀਮੀ ਹੈ ਇਹ ਬਹੁਤ ਕਦੀਮੀ ਇਹ ਜਗ੍ਹਾ ਹੈ ਇਮਾਮ ਬਾਰਗਾਹ ਦੀ ਇੱਥੇ ਦੁਆ ਲਵਣ ਦੀ ਖਾਤਰ ਹਾਜ਼ਰ ਹੋਣੇ ਆ ਇੱਥੇ ਮੋਹਰ ਲੱਗਦੀ ਹੈ ਵੱਲਾ ਬਿੱਲਾ ਖੁਸ਼ਾਮਦ ਦੀ ਗੱਲ ਨਹੀਂ ਪਿਆ ਕਰੇਂਦਾ ਹੁਸੈਨ ਤੁਹਾਨੂੰ ਸਲਾਮਤ ਰੱਖੇ ਸ਼ੇਰ ਜਨਾਬ ਦੀ ਨਜ਼ਰ ਪੇਸ਼ ਕਰ ਰਹੇ ਹਾਂ ਜਨਾਬ ਮੀਸਾ ਸੂਲੀ 'ਤੇ ਚੜ੍ਹ ਕੇ ਨਾਰੇ ਮੌਲਾ ਅਲੀ ਅਲੈਹਿ ਸਲਾਮ ਦੇ ਲਗੇ ਦਿਨ ਲੇਕਿਨ ਦੁਸ਼ਮਣ ਆਦਾ ਮੀਸਾ ਹੁਣ ਵੀ ਨਾਰੇ ਤੋਂ ਬਾਅਦ ਆ ਜਾ ਮੈਂ ਤੈਨੂੰ ਬਚਾ ਛੋੜੇ ਸਾਂ ਤਾਂ ਉਸ ਵੇਲੇ ਜਨਾਬੇ ਮੇਰੇ ਸਾਹਮਣੇ ਦੁਸ਼ਮਣ ਦੀ ਅੱਖ ਚੱਕ ਪਾ ਕੇ ਕਿਆ ਆਖਿਆ ਹੈ ਨਾਰਾ ਸ਼ਾਹ ਮਰੇ ਸਾਹਿਬ ਚੜ ਮੈਂ ਖੁਸ਼ੋਲੇ ਉਹਦੇ ਪਿਆਰ ਵਿੱਚ ਮੈਂ ਕੋ ਇਹ ਸਜ਼ਾ ਹੈ ਮਮੋਲੇ ਸੁਭਾਨ ਬੜੀ ਮਿਹਰਬਾਨੀ ਮੌਲਾ ਤੁਹਾਨੂੰ ਸਲਾਮਤ ਰੱਖੇ ਨਾਰਾ ਸ਼ਹਾਦਾ ਮਰੇ ਸਾਹਿਬ ਚੜ ਮੈਂ ਖੁਸ਼ੋਲੇ ਉਹਦੇ ਪਿਆਰ ਵਿੱਚ ਮੈਂ ਕੋ ਇਹ ਸਜ਼ਾ ਹੈ ਮਮੋਲੇ ਮੇਰੀ ਅਸਲ ਨਮਾਜ਼ ਕਰਾਂ ਕਿਵੇਂ ਮੈਂ ਕਜ਼ਾ ਹੈ ਮੇਰੀ ਅਸਲ ਨਮਾਜ਼ ਕਰਾਂ ਕਿਵੇਂ ਮੈਂ ਕਜ਼ਾ ਹੈ ਨਾਰਾ ਮੌਲਾ ਅਲੀਦਾ ਨਾ ਤੋਜੋ ਅਲੀਦਾ ਮੇਰੇ ਰੋਦੇ ਗਿਦਾ ਹੈ ਸੁਭਾਨ ਬੜੀ ਮਿਹਰਬਾਨੀ ਹੁਣ ਅਗਲਾ ਸ਼ੇਰ ਮੈਂ ਜਨਾਬ ਦੀ ਖਿਦਮਤ ਵਿੱਚ ਪੇਸ਼ ਕਰ ਰਿਹਾ ਉਹ ਸ਼ੇਰ ਪੇਸ਼ ਕਰ ਰਿਹਾ ਕਿ ਇਸ ਸ਼ੇਰ ਦੇ ਵਿੱਚ ਗੂੰਗੇ ਬੋਲੇ ਦੇ ਅਗਰ ਜਿਹੜਾ ਬੰਦਾ ਨਾ ਬੋਲ ਸਕੇ ਨਾ ਵੱਲ ਉਹ ਜਨਾਬੇ ਮੀਸਾ ਮੇ ਤਿਮਾਰ ਕੋਲ ਉਧਾਰੀ ਜ਼ਬਾਨ ਲਾਇਆ ਹੋਇਆ ਇਸ ਜ਼ਿਕਰ ਹੁਸੈਨ ਮੌਲਾ ਤੁਹਾਨੂੰ ਸਲਾਮਤ ਰੱਖੇ ਜਨਾ ਨਾਰੇ ਤੋਂ ਬਾਅਦ ਜਨਾਬੇ ਮੀਸਾ ਨਹੀਂ ਆਏ ਇਸ ਕਮੀਨੇ ਨੇ ਜਨਾਬੇ ਮੀਸਾ ਦੀ ਜ਼ਬਾਨ ਕੱਟੀ ਏ ਜਿਹੜਾ ਜ਼ਬਾਨ ਕੱਟੀ ਗਈ ਹੈ ਨਾ ਤਾਂ ਉਸ ਵੇਲੇ ਜ਼ਬਾਨ ਕੱਟੀ ਹੋਏ ਦੇ ਨਾਲ ਜਿਹੜਾ ਦੁਸ਼ਮਣ ਨੂੰ ਜਵਾਬ ਦਿੱਤਾ ਆਖੋ ਤਾਂ ਸ਼ੇਰ ਹੀ ਸੁਣਾਓ ਬਾਬਾ ਮੇਰੇ ਮੋਤਰਾਂ ਵੇਲੇ ਵਾਜਬ ਅਲ ਇਤਰਾਮ ਸੂਲੀ 'ਤੇ ਟੰਗਿਆ ਹੋਇਆ ਜ਼ਬਾਨ ਕੱਟੀ ਹੋਈ ਏ ਤਾਂ ਉਸ ਵੇਲੇ ਜਨਾਬ ਮੀਸਮ ਦਾ ਕੀ ਆਵਾਜ਼ ਆਉਂਦਾ ਹੈ ਮੈਂ ਕੋ ਜਾਣਦਾ ਤੂੰ ਨਾ ਏ ਮੈਂ ਮੀਸਮ ਤੇ ਮਾਰਾ ਇਸ ਕੱਟੀ ਹੋਈ ਜ਼ਬਾਨ ਨਾਲ ਲੱਖ ਨਾਰ ਮਾਰਾ ਸੁਭਾਨ ਕੀ ਆਵਾਜ਼ ਮਿਹਰਬਾਨੀ ਮੈਂ ਕੋ ਜਾਣਦਾ ਤੂੰ ਨਾ ਏ ਮੈਂ ਮੀਸਮ ਤੇ ਮਾਰਾ ਇਸ ਕੱਟੇ ਹੋਏ ਜ਼ਬਾਨ ਲਖਨਾਰ ਮਾਰਾ ਮੈਂ ਅਨੋ ਕਰੇ ਅਲੀਦਾ ਮੈਥ ਸਾਈਆਂ ਦੇ ਅਤਾ ਮੈਂ ਅਨੋ ਕਰੇ ਅਲੀਦਾ ਮੈਥ ਸਾਈਆਂ ਦੇ ਅਤਾ ਹੈ ਮੇਰੀ ਜੁੱਤੀ ਤਲ ਰਾਂਦੇ ਮੇਰੀ ਤੋਜੋ ਰਾਂਦੇ ਤੇਰੇ ਅਜੈ ਬਾਦਸ਼ਾਹ ਇੱਕੋ ਬੰਦ ਤੇ ਦੁਆ ਤਾਂ ਮੇਰਾ ਖਤਮ ਹੋ ਗਿਆ ਤੇ ਬੰਦ ਹੀ ਮੈਂ ਜਨਾਬ ਨੂੰ ਜੋੜੀ ਦੀ ਸ਼ਹਾਦਤ ਦਾ ਇੱਕੋ ਸੁਣਾ ਰਿਹਾ ਆਗਾ ਪੀਆ ਅੱਬਾਸ ਦੀ ਭਾਈ ਅੱਬਾਸ ਦੀ ਭਾਈ ਉਹ ਰੁਕਈਆ ਦਾ ਨਹੀਂ ਵਾਕਿਆ ਸਮਝ ਚ ਆਂਦਾ ਜਿੰਦੀ ਰਾਤ ਵੀ ਰੋਂਦਿਆ ਲੰਘਦੀ ਆਈ ਅਤੇ ਨੀ ਵੀ ਰੋਦਿਆ ਲਾਦਾ ਜਿਹੜੀ ਵੱਲ ਵੱਲ ਪੁੱਛਿਆ ਅਗੋ ਗਾਜ਼ੀ ਤੂੰ ਤੇ ਦਸੀ ਆਲਮ ਕੋ ਪੁੱਤਰਾ ਦਾ ਬੀਬੀਆ ਜੀ ਮੈਂ ਖਾਬ ਡਿਠਾਏ ਇੱਕ ਕੁਸ ਗਿਆ ਹੈ ਪਿਆ ਬੈਦਾ ਚੋਲਾ